Una mierda. Itu kudu banyak ya. Jangan lu sudah kita putar juga lawan aku. Jadi lo nama jadi kata kita jadi. ਇਸ ਤੋਂ ਬਾਅਦ ਥੋੜਾ ਵਿਊ ਦੇ ਕੇ ਉਹਦੇ ਬਾਅਦ ਵਿਊ ਦੇ ਰਿਹਾ ਜਿਹੜੀ ਕਸੋ ਗਿਆ ਟਕਾ ਲੈਣਾ ਪਹਿਲਾਂ ਵੀ ਚੈਨਲ ਆਉਂਦੀ ਹੈ ਉਹ ਵੀ ਬਣਾਇਆ कमाल थी माड़े बंदे उन्होंने ना कटर बड़े रखे बहुत लाने वाले हिसाब किताब बड़ा लाने जगह
ਇਹ ਗੱਲ ਆ ਗਈ ਮੈਂ ਉੱਥੇ ਚਲਾ ਕਰ ਕਿਆ ਹੈ ਉਹ ਕੰਮ ਕਰੋ ਕੰਮ ਲੈ ਦੂਰ ਆ ਥੋੜਾ ਜਿਹਾ ਕਿਆ ਹੈ ਉਹ ਕੰਮ ਕਰ ਇਹ ਡੱਬੇ ਆ ਨਾ ਆਹੋ ਅੱਛੀ ਹੈ ਉਹ ਪਰ ਕੋਟੀ ਕੀ ਹੋਣੀ ਆ ਉਹਨੇ ਡੱਬੇ ਹੀ ਆ ਸਾਰੇ ਪਿੱਛੇ ਬਣ ਨਹੀਂ ਹੋ ਸਕਦਾ ਉਹ ਗੂੜਾ ਹੀ ਪਤਾ ਨਹੀਂ ਕਿੰਨਾ ਚੱਲਿਆ ਮੈਨੂੰ ऐसे ही क्या होटल की ना नहीं मशीन वाला ही काम कर यही सानू उठे ने सिखाया यही कर गोरा खा ले केवल मूवी मुकम्मल चलो